ਮੇਰੇ ਸਾਲੇ ਮੋਦੀ ਨੇ ਆ ਬਿੱਲ ਜੇ ਪਾਸ ਕਰਕੇ ਹਜੇ ਸਿਆਪਾ ਖੜਾ ਕਰਿਆ, ਨਾ ਕੋਈ ਵਾਹਨ ਠੇਕੇ ਤੇ ਲੈਣ ਨੂੰ ਤਿਆਰ ਹੈ। ਨੌਕਰ ਤਾਂ ਹੁਣ ਜਵਾਬ ਹੀ ਦੇਣ ਲੱਗ ਗਏ, ਮੇਰੇ ਸਾਲ ਦੇ ਹਜੇ 5 ਦਿਨ ਰਹਿੰਦੇ ਸੀ, ਪਹਿਲੇ ਹੀ ਭੱਜ ਗਿਆ। ਸਾਲਾ ਮੇਰਾ ਗਾਹਾਂ ਨੂੰ ਕਹਿੰਦਾ ਮੈਂ ਤਾਂ ਰਹਿੰਦਾ ਹੀ ਨਹੀਂ ਗਾ, ਹਵਾ ਹੀ ਵੱਧ ਗਈ ਇਹਨਾਂ ਦੀ। ਕੋਈ ਨੌਕਰ ਸਾਲਾ ਰਲ ਕੇ ਨਹੀਂ ਰਾਜੀ, ਕੱਖ ਸੁੱਕੀ ਜਾਂਦੇ ਨੇ, ਨਾ ਮੇਰੇ ਸਾਲ ਦੀ ਲਾਈਟ ਆਉਂਦੀ ਹੈ, ਮੇਰੇ ਸਾਲੇ ਘੰਟਾ ਲੈਣ ਛੱਡਦੇ ਨੇ, ਅੱਧਾ ਘੰਟਾ ਤੜਕੇ ਅੱਧਾ ਘੰਟਾ ਹੱਥ ਨੇ। ਸਭ ਤੋਂ ਮਾੜੀ ਜੂਨ ਜੱਟ ਦੀ ਹੈ, ਮੇਰੇ ਸਾਲੇ ਹਰ ਇੱਕ ਚੀਜ਼ ਕੋਈ ਟਾਈਮ 'ਤੇ ਆ ਜਾਂਦੀ, ਲਾਈਟ ਕਦੇ ਅੱਜ ਤੱਕ ਇਹਨਾਂ ਨੇ ਟਾਈਮ 'ਤੇ ਨਹੀਂ ਛੱਡੀ। ਸਿਆਲਾਂ 'ਚ ਮੇਰੇ ਸਾਲੇ ਰਾਤ ਨੂੰ, ਗਰਮੀਆਂ 'ਚ ਮੇਰੇ ਸਾਲੇ ਤੜਕੇ ਕਿਤੇ ਹੱਥ ਨੇ। ਕੋਈ ਟਾਈਮ ਨਹੀਂ ਹੈਗਾ ਜੱਟ ਦਾ, ਕਿਸੇ ਕੰਮ ਦਾ ਟਾਈਮ ਨਹੀਂ ਹੈਗਾ। ਸਾਰਿਆਂ ਦੇ ਸਰਕਾਰੀ ਨੌਕਰੀ ਵਾਲੇ ਦੇ ਪੱਕੇ ਟਾਈਮ ਨੇਗੇ, ਸਾਰੇ ਮੁਲਾਜ਼ਮਾਂ ਦੀ ਮੇਰੇ ਸਾਲੇ ਦੀ ਡਿਊਟੀ 8-8 ਘੰਟੇ ਹੈ, ਕੱਲੇ ਜੱਟ ਦੀ ਡਿਊਟੀ 24 ਘੰਟੇ ਹੈ। ਹੈਰਾਨ ਮੇਰੇ ਸਾਲੇ, ਸਭ ਤੋਂ ਵੱਧ ਜੱਟ ਨੂੰ ਕਰਦੇ ਨੇ, ਕਿਤੇ ਮੰਡੀਆਂ 'ਚ ਕਿਤੇ ਖੇਤਾਂ 'ਚ। ਗਲਤੀ ਤਾਂ ਅਸਲ 'ਚ ਆਪਦੀ ਹੈ, ਅਸੀਂ ਵੋਟਾਂ ਹੀ ਉਹਨਾਂ ਨੂੰ ਪਾਈਆਂ ਨੇ ਜਿਹਨਾਂ ਨੂੰ ਗਧਿਆਂ ਨੂੰ ਕੁਛ ਪਤਾ ਹੀ ਨਹੀਂ। ਆਲਾ ਕੈਪਟਨ ਦੀ ਗੱਲ ਕਰ ਲਾ, ਕਹਿੰਦਾ ਬੰਦੇ ਤੋਂ ਵੱਡੀ ਵੱਡੀ ਕਣਕ ਇਹੋ ਜਿਹੇ ਬਿਆਨ ਦਿੰਦੇ ਨੇ ਮੇਰੇ ਵਾਲੇ, ਗਧਿਆਂ ਨੂੰ ਜਿਹਨਾਂ ਨੂੰ ਕੁਛ ਪਤਾ ਹੀ ਨਹੀਂ ਹੈ। ਨੂੰ ਇਹ ਗੱਲ ਕਹਿ ਕੇ ਕੇਸ ਜਿੱਤਿਆ ਜੇ ਸਕਦੇ, ਵੱਡੀ ਗੱਲ ਹੈ। ਇੱਕ ਮੇਰਾ ਚਲਾ ਮੇਰੇ ਸਿਰ ਤੇ ਸਰਦਾਰੀ ਕਰਦਾ ਸੀ ਜਟਮੈਣ, ਬੈਠਾ ਮੇਰਾ ਚਲਾ ਬੱਜੇ ਥੱਲੇ, ਇੱਥੇ ਹੀ ਕੱਖ ਵੱਢ ਕੇ ਮੁੜ ਜਾਂਦਾ, ਇਹਨੂੰ ਕੀ ਪਤਾ ਲੱਗੂ। ਜੇ ਤੂੰ ਇੱਥੋਂ ਕੱਖ ਵੱਢ ਕੇ ਮੁੜ ਗਿਆ ਫਿਰ ਮੇਰਾ ਸਾਲਾ ਸਵਾਦ ਅਧੂਰਾ ਰਹਿ ਜੂ, ਚੱਲ ਮਨਾ ਸੇੜ ਮੇਰੇ ਸਾਲੇ ਨੂੰ ਬਚਾ, ਮੈਨੂੰ ਪਤਾ ਤੇਰਾ ਕੋਈ ਨਹੀਂ ਰਲਦਾ, ਲੈ ਕਰਾਂ ਸਵਾਦ, ਕਾਲਾ ਕੋਟ ਪਾਇਆ ਦੇਖ ਕੇ ਉਹੀ ਮੱਚ ਜੂ ਮੇਰਾ ਸਾਲਾ, ਵੀ ਅਗਰ ਕਹਿੰਦੇ ਵਕੀਲ ਬਣ ਗਿਆ। ਕੋਰਟ ਦਾ ਵਕੀਲ ਵਾਲਾ ਪਾਈ ਫਿਰਦਾ ਤੂੰ, ਜਿਹੜਾ ਵਕੀਲ ਕਰਦੇ ਹੁੰਦੇ ਲੋਨ ਉਹ ਕਰਦੇ ਆ, ਉਹ ਮੇਰਾ ਸਾਲਾ ਲਾਕ ਹੈ ਉਹੀ ਲੱਗ ਗਿਆ ਕਰਨ ਮੱਚ ਜਾ ਮੇਰੇ ਛਲਿਆ। ਜੈਂਪਰ ਕੱਟਦੇ ਸੀ ਵੀ ਕਣਕ ਨੂੰ ਨਾ ਅੱਗ ਲੱਗ ਜੇ, ਮੇਰਾ ਚਲਾ ਉਹ ਵੀ ਵਰਤਦਾ ਇੱਥੋਂ, ਮੇਰੇ ਬਿਨਾ ਨੀ ਤੇਰੀ ਗੱਲ ਬਣਨੀ। ਨਾਲੇ ਗੱਲ ਸੁਣੋ ਜਟਵੇੜਾ, ਮੈਂ ਬਣ ਜਾਣਾ ਹੁਣ ਵੱਡਾ ਵਕੀਲ, ਤੈਨੂੰ ਮੈਂ ਦੇ ਰਿਹਾ ਆਪਸ਼ਨ, ਠੀਕ ਹੈ। ਅੱਗੇ ਤੂੰ ਬੀਜਿਆ ਸੀ ਡੋਡੇ, ਤੇਰੇ ਤੇ ਹੋ ਗਿਆ ਸੀ ਪਰਚਾ, ਐਤਕੀ ਬੀਜ ਡੋਡੇ ਛਡਾਉ ਮੈਂ, ਹੋਰ ਤਾਂ ਹੋਰ ਕਿਸੇ ਲੀਡਰ ਦੇ ਪਾਲਾ ਗੱਲ ਚ ਹੱਥ ਛਡਾਉ ਮੈਂ, ਹੋਰ ਤਾਂ ਹੋਰ ਜਿੰਨੇ ਮਰਜ਼ੀ ਟੋਲ ਪਲਾਜ਼ਾ ਭੰਨ ਛਡਾਉ ਮੈਂ, ਹੋਰ ਤਾਂ ਹੋਰ ਕਤਲ ਕਰਦੇ ਕਿਸੇ ਵੀ ਵੱਡੇ ਲੀਡਰ ਦੇ ਛਡਾਉ ਮੈਂ, ਹੋਰ ਤਾਂ ਹੋਰ ਬੈਠਿਆ ਮੈਨੂੰ ਤੇਰੀਆਂ ਆਦਤਾਂ ਦਾ ਪਤਾ, ਤੇਰੇ ਨਾਲ ਬਚਪਨ ਤੋਂ ਰਿਹਾ, ਖੁਦਿਆ ਨਾ ਖਿਆਸਤਾ ਤੇਰੇ ਤੇ 66 ਦਾ ਹੋ ਗਿਆ ਪਰਚਾ ਛਡਾਉ ਮੈਂ। ਓਏ ਦੀਪਕਾ ਹੀ ਮਰੀ ਨਾ, ਤੈਨੂੰ ਇਹ 66 ਬਾਰੇ ਕਿਵੇਂ ਪਤਾ ਲੱਗਿਆ? ਲੈ ਮੇਰੇ ਸਾਲਾ ਮੈਂ ਲੋਨ ਕਰੀ ਜਾਂਦਾ, ਮੈਨੂੰ 66 ਅੱਖਰਾਂ ਦਾ ਪਤਾ ਵੀ ਕਿਹੜਾ ਅੱਖਰ ਕਿੱਥੇ ਲੱਗਦਾ। ਓਏ ਤੂੰ ਅੱਖ ਬਣਾ ਲਾ, ਆ ਲਾ ਦੇ ਕੁੱਤੇ ਨਾਮ ਅਗਰ ਬੋਲੀ ਐਵੇਂ ਡਰਾਮੇ ਕਰਦਾ ਫਿਰਦਾ, ਸਿੱਧਾ ਹੋ ਕੇ ਮੇਰੇ ਨਾਲ ਸਾਲ ਲਾ ਦੇ। ਹੁਣ ਜਟਵੇੜਾ ਛਾਣ, ਜਿਹੜਾ ਨਵਾਂ ਕੇਸ ਹੈ ਆਪਣੇ ਪਿੰਡ ਵਾਲਾ ਮੈਂਬਰ ਹੈ ਜਿਹੜਾ ਦਾਰੂ ਕੱਢਦਾ ਫੜਿਆ ਗਿਆ ਤੇ ਲੱਤਾਂ ਬਾਹਾਂ ਭੰਨ ਚ ਗਿਆ, ਹੋਏ ਹਵੇ ਆ ਕੇ ਜੱਜ ਦੇ ਕੇਸ ਆ ਗਿਆ, ਵਕੀਲ ਉਹਨਾਂ ਨੇ ਕਰ ਲਿਆ ਮੈਨੂੰ, ਪਹਿਲਾਂ ਤਾਂ ਹੋਰ ਕਰਨ ਨੂੰ ਫਿਰਦੇ ਸੀ ਕਿਉਂਕਿ ਘਰ ਦੇ ਜੋਗੀ ਜੋਗ ਨੇ ਬਾਹਰ ਲੈ ਜੋਗੀ ਛੱਦ, ਉਹ ਮੈਂ ਕਿਹਾ ਕਰੇ ਪੈਸੇ ਮੈਨੂੰ ਫੇਰ ਦੇ ਦੇ, ਤੁਹਾਡੇ ਤੇ ਪਰਚਾ ਕਿੰਨੇ ਦਾ, ਕਹਿੰਦੇ 307 ਦਾ। ਮੈਂ ਫਿਰ ਜੱਜ ਸਾਹਿਬ ਨਾਲ ਬਹਿਸ ਕਰੀ, ਮੈਂ ਕਿਹਾ ਜੀ ਗੱਲ ਸੁਣੋ, ਪਹਿਲਾ ਕੇਸ ਹੈ ਇਹਨੂੰ 5 ਨੰਬਰ ਘਟਾਓ, 307 ਕੜਿਆ ਕੇ 302 ਲਵਾਤੀ, ਤੇ ਮੇਰਾ ਸਾਲਾ ਮਰਵਾ ਦਾ ਦਾਦਾ ਹੋ, ਲੈ ਬੈ ਘਟਾਤਾ ਮੇਰੇ ਸਾਲੇ ਕਿਤੇ ਪ੍ਰਵੇਸ਼ ਤੂੰ ਚੰਗਾ ਕੋਈ ਨਾ ਪਕਾਈ ਮਰੀ ਚੱਲ, ਕਹਿੰਦੀ ਵੇਸ਼ ਕਿਆ ਤੂੰ ਵਕੀਲ ਆ ਸਭ ਪਤਾ ਤੇਰੀ ਕੰਪਿਊਟਰਾ, ਮੈਨੂੰ ਪਕਾਈ ਨਾ ਬਾਲੀ ਮਾਰੀ ਚੱਲ, ਹੁਣ ਤੂੰ ਮੈਨੂੰ ਇਹ ਦੱਸ ਦੇ ਵੀ ਕਰਨ ਕੀ ਆ। ਓ ਚਾਚਾ ਸੇ ਥੱਬੀ ਕ ਪੱਠੇ ਲੈ ਕੇ ਜਾਣੇ ਸੀ, ਪੱਠੇ ਪੁੱਠੇ ਫੇਰ ਲੈ ਜੀ, ਪਹਿਲਾਂ ਜੈਂਪਰ ਲਵਾ, ਜੈਂਪਰ ਬਈ ਤੋਰੀ ਲੱਗਦਾ ਜੈਂਪਰ, ਉਹ ਲਵਾ ਦੇ ਜੈਂਪਰ ਚਾਚਾ, ਵਕੀਲ ਬੰਦਾ ਜੈਂਪਰ ਦੇ ਦੇ ਬੈ ਚੜਨ ਵਾਲਾ, ਤਾਂ ਸਾਲਾ ਮੇਰਾ 3 ਕਵਿੰਟਲ ਵਜਨ ਚਾਹ ਤਾਂ ਡਿੱਗ ਗਿਆ। ਮੇਰੀ ਗੱਲ ਸੁਣ ਇੱਕ ਮਿੰਟ, ਸਾਲ ਦੀ ਗੱਲ ਨਾ ਮੇਰੇ
सारी फसल नी हुंदी फिर ऐ कर चाचा ना तेरी ना मेरी रुपया 2.5 लाख लू गल सुन ला ना तेरी ना मेरी तेन 1,25,000 रुपए दू 2.25 लाख लेना लेना नहीं लेना ला ठीक है चाचा कोट ला दिया कानून दी रिस्पेक्ट करनी चाहिए है चाचे ओ मैंने आदा दस दी भैया कोट चक के कितों लाया ये तो चाचा मेरे कचहरियां च गया सीगा ओथे कोट पिया सी मैं चक लिया अच्छा जड़बैड ते प्रभाव जा पाउने मैनू पता ग्रेकर तुत्ता ਗੱਲ ਸੁਣ ਬੱਚਿਆ ਫਿਰ ਗੱਲ ਸੁਣ ਜੈਂਪਰ ਨੀ 4 ਦਿਨ ਬਾਅਦ ਚਾਹੂਗਾ ਕੰਮ ਗੱਲ ਸੁਣ ਲਾ ਸਿਆਣੇ ਨੇ ਕਿਹਾ ਕਾਲ ਕਰੋ ਸੋ ਅੱਜ ਕਰੋ ਸੋ ਅੱਬ ਕਰ ਅੱਜ ਤੋਂ ਕੰਮ ਸਟਾਰਟ ਕਰੂੰਗੀ ਠੀਕ ਹੈ ਚਾਚਾ ਫਿਰ ਮੈਨੂੰ ਪੈਸੇ ਦੱਸ ਦੇ ਕਿਵੇਂ ਕਿਵੇਂ ਦੇਗਾ ਠੀਕ ਹੈ ਕੱਲੂ ਲਿਵੜੇ ਨੀ ਪੈਂਦੇ ਪੈਸੇ ਤੈਨੂੰ 3 ਕਿਸ਼ਤਾਂ ਦੇਊਂਗਾ ਕਿਵੇਂ ਕਿਵੇਂ ਇੱਕ ਤਾਂ ਹੁਣ ਲੈ ਲਾ ਤੈਨੂੰ 30,000 ਹੁਣ ਦੇ ਦੂ ਬਾਕੀ ਤੈਨੂੰ ਵਿਚਾਲੇ ਦੇ ਬਾਕੀ ਤੈਨੂੰ ਅੰਟ ਤੇ ਦੇ ਪੱਕੀ ਗੱਲ ਆਹੋ ਚੱਲ ਠੀਕ ਹੈ ਤੂੰ ਕਿਹੜਾ ਘੱਟ ਪੈਣਾ 1,00,000 ਰੁਪਏ ਦਾ ਭੁੱਕੀ ਖਾ ਜਾਂਦਾ ਠੀਕ ਹੈ ਖਵਾ ਦਿੰਦਾ ਫਿਰ ਲੋੜਾ ਆ ਗਿਆ ਗੱਲ ਛੱਡ ਲੈ ਓਏ ਮੈਨੂੰ ਕੋਈ ਰੱਖਦਾ ਨੀ ਤੇਰੇ ਕੋਈ ਰਲਦਾ ਨੀ ਮੇਰੇ ਸਾਲੇ ਸਾਰੀ ਜ਼ਿੰਦਗੀ ਤੇਰੇ ਹੀ ਕੱਟੂ ਤੇਰੇ ਬਿਨਾ ਮੇਰੇ ਬਣੀ ਕੋਈ ਰਲਦਾ ਇਹ ਹੋਇਆ ਚੱਲ ਫਿਰ ਚਾਚਾ ਉੱਥੇ ਦਾ ਮੇਰੇ ਸਾਲੇ 4 ਦਿਨ ਹੋ ਗਏ ਚਾਚਾ ਆਹੀ ਮੁੜ ਜਾਣਾ ਤੈਨੂੰ ਨਹੀਂ ਪਤਾ ਜੈਂਪਰ ਕੱਟਿਆ ਸੀ ਉਹ ਚੜ ਜਾ ਹੁਣ ਤਾਂ ਹਾਂ ਮੈਥੋਂ ਨਹੀਂ ਚੜਿਆ ਜਾਂਦੇ ਲੈ ਐਨੇ ਵਜਣ ਲੈ ਆਪ ਚੜ ਉਹ ਚੜ ਜਾ ਯਾਰ ਉਹ ਚੜ ਜਾ ਯਾਰ ਤੂੰ ਹਰ ਤੇ ਮੇਰੇ ਘਰ ਜਾ ਕਿਸੇ ਨੂੰ ਛੀਰੀ ਨਹੀਂ ਲੈ ਲੈ ਤੇਰੇ ਇਹ ਹੋਇਆ ਫਿਰ ਉਹ ਚੜ ਜਾ ਫਿਰ ਇੱਥੇ ਇਹ ਹੋਇਆ ਉਹ ਚੜ ਜਾ ਪਰਾਉਣਾ ਨਹੀਂ ਚੜਿਆ ਜਾਂਦਾ ਮੇਰੇ ਚੜਿਆ 12 ਮਣ ਦੀ ਧੋਬੜ ਜਿੰਨਾ ਮੇਰਾ ਵਜਨ ਹੈ ਕਿਵੇਂ ਚੜਾ ਚੰਗਾ ਲੈ ਲੈ ਆਪਣਾ ਚੱਕ ਕੇ ਮੈਂ ਚੜਾ ਲੈ ਆਉਣੇ ਪਲੀਜ਼ ਲੈ ਆਉਣੇ ਚਾਚਾ ਸਾਲੇ ਨੇ ਕਿੱਥੇ ਲਹੂ ਪੀਤਾ ਬੰਕ ਓਏ ਚਾਚਾ ਓਏ ਚਾਚਾ ਪਹਿਲਾਂ ਚਾਹ ਪੀ ਲਈਏ ਫੇਰ ਲੈ ਲਾਂਗੇ ਜੈਪਰ ਓ ਕਿੱਥੇ ਆ ਕੇ ਨੇਕੜੂ ਕੋਲੇ ਦਾ ਖੜਾ ਮੇਰਾ ਸਾਲਾ ਉਲਾਕ ਕੇ ਮਰ ਜਾਂਦਾ ਓ ਲੈ ਆ ਆਪਣਾ ਹਲੇ ਉਰੇ ਚੜ ਜਾ ਤੇ ਮੇਰੇ ਚੇਲੇ ਗੱਲ ਪੈਣ ਲੱਗ ਗਿਆ ਪਹਿਲੇ ਦੇਰੀ ਇਹ ਹੋਇਆ ਚੱਲ ਚੱਲ ਚਾਚਾ ਸਿਆ ਓਏ ਕਰ ਓਏ ਇੱਕ ਬੋਰੀ ਵੀ ਲੈ ਚੱਕ ਕੇ ਮੜਾ ਸੁੱਚ ਕੱਟਣੀ ਆ ਦੇ ਹੋਣੇ ਚਾਚਾ ਇੱਕ ਮਿੰਟ ਚਾਚਾ ਸਿਆ ਨੰਗੇ ਹੱਥ ਨਹੀਂ ਲਾਉਣੇ ਚਾਹੀਦੇ ਇੱਥੇ ਇਹਨੂੰ ਸੁੱਚ ਨੂੰ ਲੈ ਫੜਾ ਦੇ ਯਾਰ ਹੁਣ ਚੱਲ ਨਹੀਂ ਜ਼ਰੂਰੀ ਹੁੰਦੀ ਹੈ ਫੜਾਏ ਤੂੰ ਚੜ ਜਾ ਹੈ ਚਾਰ ਤੇ ਤੂੰ ਚੜ ਮੈਥੋਂ ਨਹੀਂ ਚੜ ਜਾ ਯਾਰ ਐਂ ਕੋ ਕਰਦਾ ਨਹੀਂ ਚੜਿਆ ਜਾਣਾ ਪੌੜੀ ਲਿਆ ਜਾ ਫੇਰ ਚੜ ਜੂਗਾ ਕੱਲਾ ਕੱਲਾ ਪੁੱਤਾ ਮੈਂ ਤਾਂ ਮੈਂ ਜ਼ਾਤ ਆਟਾ ਕੱਲਾ ਹੀ ਮੈਂ ਹੈ ਕਰਵਾਏ ਕਮਰਾ ਸਾਲਿਆ ਹਾਂ ਅੱਗੇ ਕੌਣ ਫਿਊਜ਼ ਲਾਉਂਦਾ ਮੈਂ ਹੀ ਜਾਣਾ ਟੱਟੀ ਦੀ ਚਾਚਾ ਤਹਿ ਤਹਿ ਪੱਤੀਆਂ ਧਿਆਨ ਰੱਖੀ ਹੋਏ ਪੱਤੀਆਂ ਨਿਕਲ ਗਈਆਂ ਚਾਚਾ ਧਿਆਨ ਹੈ ਕਿੰਨੇ ਨਿਕਲ ਗਿਆ ਚਾਚਾ ਪੱਤੀਆਂ ਬੇਫਿਕਰ ਹੋ ਕੇ ਚਿੜ ਜਾ ਜਟਵਾਣਾ ਤਹਿ ਇੱਕ ਗੱਲ ਅਗੇ ਲੈ ਹਾਂ ਚਾਚਾ ਕੰਮ ਆਪਣਾ ਬੜਾ ਔਖਾ ਹੈ ਚਾਚਾ ਬੜਾ ਔਖਾ ਓਏ ਸਾਲਾ ਤਾਂ ਤੋਂ ਛਾੜ ਛੂਟ ਮਾਰ ਜੇ ਮੈਨੂੰ ਮਿੱਟੀ ਦੱਬਦੀ ਉਹ ਮਿੱਟੀ ਚ ਕਿਉਂ ਦੱਬੂ ਚਾਚਾ ਪਹਿਲਾਂ ਕਿਉਂ ਮਰ ਦੂ ਤੇਰੇ ਕਿਉਂ ਬਣੀ ਰਹਿੰਦਾ ਮੇਰੇ ਚਲਾ ਚੱਲ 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 ਬਾਤ ਕਹਿ ਚਾਚੇ ਹੱਥ ਨੂੰ ਹੱਥ ਲੈ ਲਈ ਕਰੀ ਮੈਨੂੰ ਪੜਕੇ ਆ ਕੇ ਮਾਰਿਆ ਜੀ ਪੱਤੀ ਜਿਹੜੀ ਥਾਂ ਸਾਈਡ ਤੇ ਆ ਉਦੋਂ ਤਾਂ ਗ੍ਰਿਪ ਜਿਹਾ ਚ ਪੈ ਲਿਆ ਆਪਣੇ ਆਸ ਉਹ ਤਾਂ ਰੁੱਡੀ ਵੀ ਆ ਚਾਚਾ ਮਰਵਾਏਗਾ ਉਹ ਨਹੀਂ ਯਾਰ ਮੈਂ ਤੇਰੇ ਪਿੱਛੇ ਖੜਾ ਆਏ ਕਿਵੇਂ ਹੋ ਜੀ ਚਾਚਾ
ਚੱਲ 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 ਆਹੋ ਇਹੀ ਆਹੀ ਆ ਚਾਚਾ ਮੈਂ ਛੱਡ ਮਾਰ ਮਾਰੇਗਾ ਤੇਰੇ ਅੱਖ ਦਾ ਮੈਂ ਹੁਣ ਤੇਰੇ ਤਾਂ ਮਰਹਾਲਾ ਮੈਂ ਜਮੇ ਨਹੀਂ ਯਕੀਨ ਕਰਦਾ ਫੇਰ ਖੂਦ ਛਾਲ ਮਾਰ ਦੇਗਾ ਮੇਰੇ ਕਹੇ ਉਹ ਤੂੰ ਬਸ ਕਰ ਓਏ ਮਤਲਬ ਲੱਤਾਂ ਨਾ ਖਾਲੀ ਮੈਨੂੰ ਇਹ ਤਾਂ ਸਿੱਖਿਆ ਪਤਾ ਕੀ ਮਿਲੀ ਕੀ ਸਿੱਖਿਆ ਮਿਲੀ ਦੱਸ ਤੂੰ ਇਹ ਤਾਂ ਸਿੱਖਿਆ ਮਿਲੀ ਮੇਰਾ ਛਾਲਾ ਲੰਡੂ ਜਵਾਨਾ ਇਹ ਮੇਰਾ ਛਾਲਾ ਟਲ ਜਾਗਾ ਅੱਜ ਕੱਲ ਕਿਸੇ ਤੇ ਵਿਸ਼ਵਾਸ ਨਾ ਕਰੋ ਖੜ ਜਾ ਇੱਕ ਮਿੰਟ ਐ ਕਰ ਆ ਨੰਗੀਆਂ ਤਾਰਾਂ ਮੂੰਹ ਨਾ ਛਿੱਲ ਕੇ ਦੁਬਾਰਾ ਜੋੜ ਮੇਰਾ ਸਾਚਾ ਮੈਨੂੰ ਮਰਵਾਉਣਾ ਬਸ ਆ ਗਈ ਆ ਕਰ ਆ ਗਈ ਮੇਰੇ ਚਾਲੇ ਚਟਮੈਰ ਨੂੰ ਕਰੰਟ ਖਾ ਕੇ ਇੱਕ ਲੈ ਆਈਏ ਇਹ ਤਾਂ ਛੇਕ ਛੇ ਮਿਲੀ ਸੁਣੋ ਸਭ ਦੀ ਕਰੋ ਆਪਦੇ ਮਨ ਦੀ